कितने फुट की ऊंचाई है इसकी? इसकी 55 से 60 फुट की ऊंचाई। 55 से 60 फुट की। इसमें कितने पटाखे लगाए गए? इसमें पटाखे लगाए रखे हुए हैं अपने 350 के आसपास। पुलिस प्रशासन वालों शहर दे विच चैकिंग वधाई गई है, चौकसी वधाई गई है, माड़े अंसरां ते सख्त निगाह रखी जा रही है। पुतले 60 फुट, 55 फुट ते 50 फुट ਜਿਹੜੇ ਇਸ ਵਾਰ ਅਸੀਂ ਬਣਾਏ ਆ, ਇਹਨਾਂ ਦੇ ਸਰੂਪ ਬਣਵਾਏ ਰਾਵਣ ਜੀ ਦੇ ਅਤੇ ਉਹਨਾਂ ਜੀ ਦੇ, ਉਹ ਵੇਖਣ ਯੋਗ ਹੋਣਗੇ। ਅਤੇ ਜਿਹੜੀਆਂ ਚਾਕੀਆਂ ਹੈਗੀਆਂ ਦੁਸ਼ਹਿਰਾ ਕਮੇਟੀ ਵੱਲੋਂ, ਉਹ ਵੀ ਸਾਰੀਆਂ ਵੇਖਣ ਯੋਗ ਹੋਣਗੀਆਂ। ਦੁਸਹਿਰੇ ਦਾ ਤਿਉਹਾਰ ਪੂਰੇ ਜਿਹੜਾ ਦੇਸ਼ ਭਰ ਦੇ ਵਿੱਚ ਹੈ ਸ਼ਰਧਾ ਪੂਰਵਕ ਨਾਲ ਮਨਾਇਆ ਜਾਂਦਾ ਕਹਿੰਦੇ ਹੁੰਦੇ ਹਨ। ਬਰਾਈ ਦੇ ਉੱਪਰ ਜਿਹੜਾ ਅਸ਼ਾਈ ਦਾ ਜਿੱਤ ਜਿਹੜਾ ਪ੍ਰਤੀਕ ਹੈ ਦੁਸਹਿਰਾ, ਇਸ ਨੂੰ ਲੈ ਕੇ ਪੂਰੇ ਜਿਹੜੇ ਦੇਸ਼ ਭਰ ਦੇ ਵਿੱਚ 23 ਅਕਤੂਬਰ ਨੂੰ ਜਿਹੜਾ 24 ਅਕਤੂਬਰ ਨੂੰ ਜਿਹੜਾ ਦੁਸਹਿਰਾ ਮਨਾਇਆ ਜਾਂਦਾ, ਇਸ ਵਿੱਚ ਰਾਵਣ ਦੇ ਜਿਹੜੇ ਪੁਤਲੇ ਮੇਘਨਾਥ ਅਤੇ ਕੁੰਭਕਰਨ ਦੇ ਪੁਤਲਿਆਂ ਨੂੰ ਜਿਹੜੇ ਆ ਅੱਗ ਲਗਾਈ ਜਾਂਦੀ ਹੈ, ਅਤੇ ਇਸ ਵਿੱਚ ਲੋਕ ਕਈ ਇਸ ਦਾ ਜਿਹੜਾ ਹੈਗਾ ਦਹਿਨ ਵੀ ਕਰਦੇ ਆ ਕਿ ਜਾਂ ਜੋ ਬਰਾਈ ਦੇ ਉੱਪਰ ਜਿਹੜੀ ਅਸ਼ਾਈ ਦੀ ਜਿਹੜੀ ਜਿੱਤ ਹੋ ਸਕੇ। ਉਸ ਨੂੰ ਲੈ ਕੇ ਜੀ ਅਸੀਂ ਮੋਗਾ ਦੇ ਵਿੱਚ ਪਹੁੰਚੇ ਹਾਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜੇ ਕਿ ਇੱਥੇ ਜਿਹੜੇ ਪੁਤਲੇ ਪਏ ਆ ਯੂਪੀ ਤੋਂ ਜਿਹੜੇ ਕਾਰੀਗਰ ਉਹਨਾਂ ਵੱਲੋਂ ਬਣਾਏ ਗਏ ਆ, ਔਰ ਇੱਥੇ ਜਿਹੜੀ ਇਹਨਾਂ ਦੀ ਜਿਹੜੀ ਉੱਚਾਈ ਹੈ 50 ਤੋਂ 60 ਫੁੱਟ ਦੇ ਵਿੱਚ ਹੈ। ਸਾਡੇ ਨਾਲ ਕਾਰੀਗਰ ਮੌਜੂਦ ਨੇ, ਤੋ ਇਹਨਾਂ ਗੱਲ ਕਰਦੇ। ਸਰ ਤੁਸੀਂ ਜਿਹੜੇ ਆਏ ਹੋ ਕਿੱਥੋਂ ਆਏ ਹੋ? ਯੂਪੀ ਸੇ ਆਏ ਜੀ, ਮੁਜ਼ੱਫਰਨਗਰ। ਮੁਜ਼ੱਫਰਨਗਰ ਸੇ ਆਏ ਹੋ, ਸਪੈਸ਼ਲ ਪੁਤਲੇ ਬਣਾਉਣ ਕੇ ਲਈ? ਹਾਂ ਜੀ ਹਾਂ, ਸਪੈਸ਼ਲ ਪੁਤਲੇ ਬਣਾਉਣ ਕੇ ਲਈ ਆਏ। ਕਿਆ ਇਸ ਵਿੱਚ ਕਿਆ ਖਾਸੀਅਤ ਹੋਤੀ ਹੈ ਜੀ? ਖਾਸੀਅਤ ਕਿਆ ਹੈ, ਆਪਣਾ ਕੰਮ ਮਿਲ ਜਾਤਾ ਹੈ ਕਿ ਇੱਕ ਸਵਾ ਮਹੀਨਾ ਕੰਮ ਹੈ ਆਪਣਾ, ਔਰ ਜੋ ਹਮਾਰੇ ਸਾਥ ਬੰਦੇ ਆਤੇ ਉਹਨੇ ਵੀ ਕੰਮ ਮਿਲ ਜਾਤਾ ਹੈ। ਕਿਤਨੀ ਦੇਰ ਸੇ ਯਹਾਂ ਪੇ ਆਏ ਹੋ ਮੋਗਾ ਮੇਂ? ਹਮੇ ਹੋ ਗਿਆ ਜੀ ਇੱਕ ਮਹੀਨਾ। ਇੱਕ ਮਹੀਨੇ ਕੇ ਕਰੀਬ ਹੋ ਗਿਆ। और ये रावण का पुतले बनाने के आपके कैसे दिमाग में है? ये हमारे वाले साहब बनाते थे, वाले साहब के बाद बड़ा भाई है राजू, वे जीरे में इस टाइम वे बनाते हैं, फिर मैं भी आने लगा। कितने फुट की ऊंचाई है इसकी? इसकी 55 से 60 फुट की ऊंचाई। 55 से 60 फुट की। इसमें कितने पटाखे लगाए गए? इसमें पटाखे लगाए रखे हुए हैं अपने 350 के आसपास। क्या मतलब क्या इस रावण के पुतले बनाने का आपको? बुराई की बुराई पर अच्छाई की जीत। आप हर साल आते हो? हाँ जी हर साल आते हैं, लगभग 20 साल हो गए पंजाब में आते आते। पंजाब में आते 20 साल। हमेशा जेड़ा शाही दे नाल ही मारिया जा सकदा जेड़े पुतले उत्ते जेड़े गलबात करदे उन्हां सारे नूं लैके जेड़े प्रशासन वल वी पुख्ता प्रबंध कीते गए। साडे नाल एस एच के सिटी वन दे जेड़े इंचार्ज आ जसवीर सिंह जी वी पहुंचे, उन्हां नाल गल करदे आ। दशहरे नूं लैके जेड़े प्रशासन वल किस तरह दे प्रबंध कीते गए? बहुत वधिया प्रबंध कीते गए। दशहरे दे मद्देनज़र रखदे होए पुलिस प्रशासन वालों शहर दे विच चैकिंग वधाई गई आ, चौकसी वधाई गई आ, माड़े अंसरां ते सख्त निगाह रखी जा रही आ, ट्रैफिक के पुख्ता प्रबंध किए गए हैं। जिथे दशहरा मनाया जा रहा कमेटी घर उतों की चैकिंग कर रहे हैं ता जो कोई भी अनसुखी घटना ना वापर सके। बिल्कुल जी, इन्हों वालों जो किया गया है कि जेडे बिल्कुल पुख्ता प्रबंध किए गए, किसी तरह की कोई अनसुखावी घटना नहीं वापरन दी जाएगी, शरारती अंसा के उपर पूरी नत्थ पाई जाएगी। गलबात करते हैं इतने होर भी जेडे इतने अधिकारी उन्होंने साढ़े नाल इस वे कमेटी के जेडे मैंबर मौजूद है जेडे दशहरा मनाते हैं। असी खड़े हैं टाउन क्लब के जिते दशहरा मनाया जाना। सर दशहरे की कीमत है ये बारे जानकारी? सब तो पहला मैं सारे शहर वासियों को दशहरे की बहुत बहुत बधाई देना चाहना भी जिन्होंने साडा इन्ना सहयोग किया कि असी दशहरे असी हर साल की तरह कामयाब कर सके हैं, क्योंकि शहर वासियों के नाल तो सहयोग तो वगैरह असी कर नहीं सकते सीगे। और ये जिहड़ा दशहरा है इस वार दा, इस वार जिहड़े जिहड़े इस वार असी बनाए है इन्हां दे सरूप बनवाए रावण जी दे ते उहनां जी दे, उह वेखण योग होवणगे। ते जिहड़ियां चाकियां हैगियां दुशहरा कमेटी वालों, वह भी सारिया वेखण योग होवनगियां। कल शाम 3:30 बजे भारत माता मंदिर तो जड़े अपनी चल के 3:30 बजे अपना इतने अपना शुरू होएगी दुशहरा। दुशहरे की कीमत है जी, लोग क्यों मनाते हैं दुशहरे की? सर महत्ता यह है जी, आप एक संदेश दें हर वरी आम जनता भी हर एक बंदे कि एक आप बुराई छड़ के नेकी वाले पासे तुरिए ता जो आप जगत का कल्याण कर सकिए। बिल्कुल जी, इन्हों वालों जो कहना हैगा जिहड़ा नेकी वाल जिहड़ा वधना चाहिए जिहड़ा अजकल दे कलयुग दे जमाने च कहिंदे आ कि रावण घर घर बैठा तो रावण नूं जिहड़ा मारना बहुत जरूरी है, सानू भी वध तो जिहड़ी अच्छाई करनी चाहिए, बुराई नूं जिहड़ा हैगा मार देना चाहिए ता जो आने वाले समय दे विच इस तरह के जिहड़े कलयुग दे विच जिहड़े हैगे कलयुग तो बाद जिहड़े दशहरे नूं मनाउण दी नाल लोड़ पवे रावण दा नाश हो सके। दशहरा कमेटी के जिहड़े प्रधान आ उन्हां नाल भी गलबात करदी जिहड़ा उन्हां वल्लों जिहड़ा दशहरा मनाया जा रहा है गल ते उन्हां दा की कहना हैगा। प्रधान जी तुसीं दशहरा मना रहे हो, इहदे बारे जानकारी दिओ जी। हां जी,
ਇਹ ਜਿਹੜਾ ਦੁਸਹਿਰਾ ਹੈ, ਦੁਸਹਿਰਾ ਕਮੇਟੀ ਰਜਿਸਟਰਡ ਮੋਗਾ ਵੱਲੋਂ ਬਹੁਤ ਹੀ ਸਾਲਾਂ ਤੋਂ ਇਸ ਤਿਉਹਾਰ ਨੂੰ ਲਗਾਤਾਰ ਮਨਾਇਆ ਜਾ ਰਿਹਾ ਹੈ। ਇਸ ਵਾਰੀ ਅਸੀਂ ਖਾਸ ਤੌਰ 'ਤੇ ਕਈ ਆਈਟਮਾਂ ਐਡ ਕੀਤੀਆਂ ਨੇ, ਜਿਵੇਂ ਕਿ ਰਾਮ ਬਰਾਤ ਦੇ ਵਿੱਚ ਝਾਂਕੀਆਂ 14-15 ਹੁੰਦੀਆਂ ਸੀ, ਐਤਕੀ 22-23 ਕੀਤੀਆਂ ਨੇ। ਕਾਫੀ ਰੱਥ ਜਿਹੜੇ ਅੱਛੇ ਅੱਛੇ, ਮਹਾਰਾਜਾ ਬੈਂਡ ਜਿਹੜਾ ਹੈ ਲੁਧਿਆਣੇ ਤੋਂ ਬਹੁਤ ਹੀ ਕੋਸਟ ਨਾਲ ਜਿਹੜਾ ਆਇਆ ਹੈ, ਲੋਕਾਂ ਨੇ ਤਾਰੀਫ ਕੀਤੀ ਹੈ। ਇਸ ਤੋਂ ਇਲਾਵਾ 4 ਬੈਂਡ ਜਿਹੜੇ ਹੈ ਲੁਧਿਆਣੇ ਦੇ ਜਾਂ ਮੋਗੇ ਧਰਮਕੋਟ ਦੇ, ਉਹ ਇੱਥੇ ਸ਼ਾਮਿਲ ਕੀਤੇ ਗਏ। ਕਿੰਨੇ ਫੁੱਟ ਦੇ ਬਣਾਏ ਗਏ? ਹਾਂਜੀ, ਪੁਤਲੇ 60 ਫੁੱਟ, 55 ਫੁੱਟ ਤੇ 50 ਫੁੱਟ। ਤੇ ਜਿਹੜੇ ਇੱਥੋਂ ਦੇ ਕਾਰੀਗਰ ਜਿਹੜੇ ਹੈਗੇ ਕਿੱਥੋਂ ਆਏ ਗਏ? ਇਹ ਕਾਰੀਗਰ ਯੂਪੀ ਤੋਂ ਆਏ ਜੀ, ਮੁਜ਼ੱਫਰਨਗਰ ਤੋਂ। ਤੇ ਆਪਾਂ ਕੀ ਮੈਸੇਜ ਕੀ ਦੇਣਾ ਚਾਹੁੰਦੇ ਜੀ? ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਭਗਵਾਨ ਰਾਮ ਨੇ ਜਿਸ ਵੇਲੇ ਇਹ ਪ੍ਰਣ ਕੀਤਾ ਵੀ ਮੈਂ ਰਾਕਸ਼ਾਂ ਦਾ ਨਾਸ਼ ਕਰਨਾ, ਅਤੇ ਉਹਨਾਂ ਦੇ ਆਕ੍ਰਮਣ ਹੋਇਆ। ਉਦੋਂ ਬਾਅਦ ਰਾਵਣ ਨੇ ਜਿਸ ਵੇਲੇ ਕੁੰਭਕਰਨ ਨੂੰ ਜਾ ਕੇ ਜਗਾਇਆ, ਕੁੰਭਕਰਨ ਕਹਿਣ ਲੱਗਾ, ਮੈਨੂੰ ਕਿਉਂ ਜਗਾਉਣ ਲੱਗੇ ਹੋ, ਕੀ ਲੋੜ ਹੈ ਮੈਨੂੰ ਜਗਾਉਣ ਦੀ? ਕਹਿੰਦਾ ਬਹੁਤ ਬੰਦੇ ਮਾਰੇ ਗਏ। ਕਹਿੰਦਾ ਤੈਨੂੰ ਹਾਲੇ ਵੀ ਅਕਲ ਨਹੀਂ ਆਈ? ਤੂੰ ਉਸ ਬੰਦੇ ਨਾਲ ਲੜ ਰਿਹਾ, ਉਸ ਦੇਵਤਾ ਨਾਲ, ਉਸ ਪ੍ਰਭੂ ਨਾਲ ਲੜ ਰਿਹਾ, ਮੈਨੂੰ ਮਰਵਾਉਣ ਲਈ ਮੈਨੂੰ ਜਗਾਉਣ ਲੱਗਾ? ਇਹਨੇ ਇਹਦੇ ਨਾਲ ਆਪਾਂ ਦੋਸਤੀ ਕਰ ਲਈਏ, ਇਹਦੇ ਨਾਲ ਆਪਾਂ ਲੜਾਈ ਨਾ ਕਰੀਏ। ਤੋ ਬੁਰਾਈ ਅਤੇ ਸੱਚਾਈ ਦੀ ਜਿੱਤ ਜਿਹੜੀ ਹੈ ਉਹ ਭਗਵਾਨ ਰਾਮ ਨੇ ਕੀਤੀ ਸੀ। ਔਰ ਇੱਕ ਗੱਲ ਹੋਰ ਸੀ, ਜਿਸ ਵੇਲੇ ਪੁਲ ਬਣ ਰਿਹਾ ਸੀ ਤਾਂ ਉਸ ਵੇਲੇ ਕਈ ਲੋਕ, ਕਈ ਬਾਨਰ ਜਿਹੜੇ ਉਹ ਭੱਜ ਜਾਂਦੇ ਸੀ ਵਿੱਚ ਦੀ, ਅਤੇ ਉਹਨਾਂ ਦੇ ਮੂੰਹ ਕਾਲੇ ਕਰ ਦਿੱਤੇ ਗਏ ਸੀ, ਉਹ ਲੰਗੂਰ ਬਣ ਗਏ ਸੀ। ਔਰ ਲੰਗੂਰ ਨੂੰ ਇਹ ਸ਼ਰਾਪ ਮਿਲਿਆ ਸੀ ਵੀ ਤੁਸੀਂ ਅੱਗੇ ਦੀ ਬਜਾਏ ਪਿੱਛੇ ਵੀ ਬੈਕ ਗੇਅਰ ਵੀ ਲਾ ਸਕਦੇ ਹੋ, ਉਹ ਬੈਗ ਵੀ ਭੱਜ ਜਾਂਦੇ ਆ। ਉਹਨਾਂ ਦੇ ਮੂੰਹ ਇਸ ਕਰਕੇ ਕਾਲੇ ਕੀਤੇ ਗਏ ਸੀ ਕਿਉਂਕਿ ਉਹ ਲੋਕ, ਉਹ ਬਾਨਰ ਸੈਨਾ ਦੇ ਵਿੱਚ ਉਹ ਲੋਕ ਜਿਹੜੇ ਸੀਗੇ ਉਹ ਧੋਖਾ ਦਿੰਦੇ ਸੀ। ਤੋ ਇੱਥੋਂ ਸੰਦੇਸ਼ ਇੱਕੋ ਹੀ ਆਉਂਦਾ, ਸੱਚਾਈ ਦੀ ਜਿਹੜੀ ਜਿੱਤ ਹੈ ਉਹ ਹਮੇਸ਼ਾ ਹੋਏਗੀ। ਬਿਲਕੁਲ ਜੀ, ਇਹਨਾਂ ਵੱਲੋਂ ਜੋ ਕਿਹਾ ਗਿਆ ਬੁਰਾਈ ਅਤੇ ਸੱਚਾਈ ਦੀ ਜਿਹੜੀ ਜਿੱਤ ਨੂੰ ਲੈ ਕੇ ਜਿਹੜਾ ਪ੍ਰਤੀਕ ਹੈ ਦੁਸਹਿਰਾ ਜਿਹੜਾ ਮਨਾਇਆ ਜਾਂਦਾ, ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ, ਮੇਘਨਾਥ, ਕੁੰਭਕਰਨ ਔਰ ਜਿਹੜੇ ਹੈਗੇ ਰਾਵਣ ਦੇ ਜਿਹੜੇ ਪੁਤਲੇ ਜਿਹੜੇ ਇੱਥੇ ਤਿਆਰ ਹੋ ਚੁੱਕੇ ਆ, ਔਰ ਜਿਹੜਾ ਕੱਲ੍ਹ ਨੂੰ ਇਹਨਾਂ ਨੂੰ ਅਗਨੀ ਲਾ ਕੇ ਦਹਨ ਕੀਤਾ ਜਾਵੇਗਾ। ਜਿਹੜੇ ਤੁਸੀਂ ਤਸਵੀਰਾਂ ਵਿੱਚ ਦੇਖਿਆ ਜਿਹੜੇ ਹੈਗੇ ਜਿਹੜੇ ਪੁਤਲੇ ਜਿਹੜੇ ਪਏ ਆ, 50-60 ਫੁੱਟ ਦੇ ਜਿਹੜੇ ਪੁਤਲੇ ਹੈਗੇ, ਔਰ ਇਸ ਵਾਰ ਜਿਹੜੇ ਬਣਾਏ ਗਏ ਆ, ਜਿਹੜੇ ਕਿ ਯੂਪੀ ਤੋਂ ਜਿਹੜੇ ਇੱਥੇ ਕਾਰੀਗਰ ਪਹੁੰਚੇ ਉਹਨਾਂ ਵੱਲੋਂ ਬਣਾਏ ਗਏ ਆ। ਦੁਸਹਿਰੇ ਦੇ ਪਹਿਲਾਂ ਮੈਂ ਸਾਡੇ ਚੈਨਲ ਵੱਲੋਂ ਸਭ ਨੂੰ ਲੱਖ ਲੱਖ ਵਧਾਈਆਂ, ਅਤੇ ਤੁਸੀਂ ਦੇਖਦੇ ਰਹੋ ਸਾਡਾ ਚੈਨਲ ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ ਅਨਮਿਊਟ।